ਦੇਸੀ ਲਗਜ਼ਰੀ ਵਲੌਗਸ 'ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਸਵਾਗਤ ਆ। ਮੈਂ ਇਸ ਟਾਈਮ ਹੈਗਾ ਗੁਰੂਗ੍ਰਾਮ ਅਤੇ ਦੁਪਹਿਰ ਦੀ ਰੋਟੀ ਮੈਂ ਖਾ ਚੁੱਕਾ ਅਤੇ ਦੁਪਹਿਰ ਦੀ ਰੋਟੀ ਖਾਣ ਤੋਂ ਬਾਅਦ ਮੈਂ ਸੋਚਿਆ ਚਲੋ ਲੌਂਗ ਡਰਾਈਵ 'ਤੇ ਚੱਲਦੇ ਹਾਂ ਅਤੇ ਲੌਂਗ ਡਰਾਈਵ ਵਾਸਤੇ ਇੱਥੇ ਸਭ ਤੋਂ ਵਧੀਆ ਰੋਡ ਹੈਗੀ ਆ ਏਅਰਪੋਰਟ ਵਾਲੀ ਰੋਡ। ਨਾਲੇ ਆਪਾਂ ਏਅਰਪੋਰਟ ਚੱਲਾਂਗੇ, ਉੱਥੇ ਇੱਕ ਪੰਜਾਬ ਸਰਕਾਰ ਨੇ ਹੈਲਪ ਸੈਂਟਰ ਖੋਲ੍ਹਿਆ, ਦੇਖਾਂਗੇ ਉਹ ਕਿਸ ਤਰ੍ਹਾਂ ਦਾ ਹੈਗਾ, ਕਿ ਉਹ ਲੋਕਾਂ ਦੇ ਸੱਚੀ ਕੰਮ ਦੇ ਵਿੱਚ ਆਉਂਦਾ ਕਿ ਨਹੀਂ ਆਉਂਦਾ। ਜਿੰਨੀ ਕੁ ਜਾਣਕਾਰੀ ਉੱਥੇ ਮਿਲੂਗੀ ਮੈਂ ਤੁਹਾਨੂੰ ਦੱਸਾਂਗਾ। ਅਤੇ ਚਲੋ ਫਿਰ ਚੱਲਦੇ ਹਾਂ। ਆਪਾਂ ਆ ਗਏ ਹਾਂ ਹਾਈਵੇ 'ਤੇ ਗੁਰੂਗ੍ਰਾਮ ਅਤੇ ਦਿੱਲੀ 'ਤੇ, ਅਤੇ ਆਪਾਂ 50 ਦਾ ਲਾ ਲਿਆ ਕਰੂਜ਼ ਕੰਟਰੋਲ ਅਤੇ ਬਸ ਸਮੂਥ ਚੱਲਣੀ ਆ ਅਤੇ ਬਾਹਰ ਦੇ ਨਜ਼ਾਰੇ ਲੈਂਦੇ ਹਾਂ। ਗ੍ਰੀਨਰੀ ਹੈਗੀ ਕਾਫੀ ਵਧੀਆ ਰੋਡ ਦੇ ਸਾਈਡਾਂ 'ਤੇ ਅਤੇ ਬਸ ਇੰਜੋਏ ਕਰਦੇ ਹਾਂ ਲੌਂਗ ਡਰਾਈਵ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਮੈਂ ਇੱਥੇ ਗੁਰੂਗ੍ਰਾਮ ਜੋਬ ਕਰਦਾ ਹੈਗਾ ਅਤੇ ਸੰਡੇ ਨੂੰ ਆਪਾਂ ਵੀ ਇੱਦਾਂ ਇੰਜੋਏ ਕਰੀਦਾ ਹੈਗਾ ਪੂਰਾ, ਜਿੱਥੇ ਵੀ ਜਾ ਸਕਦੇ ਹਾਂ ਆਊਟਡੋਰਿੰਗ ਕਰੀਦੀ ਹੈਗੀ ਆ। ਅਤੇ ਅੱਜ ਮੈਂ ਲੌਂਗ ਡਰਾਈਵ 'ਤੇ ਚੱਲਿਆ ਹੈਗਾ। ਇਹ ਕਲਚਰ ਇਕੱਲਾ ਫੋਰਨ ਦੇ ਵਿੱਚ ਨਹੀਂ ਹੈਗਾ, ਤੁਸੀਂ ਇੰਡੀਆ ਦੇ ਵਿੱਚ ਵੀ ਅਡੋਪਟ ਕਰ ਸਕਦੇ ਹੋ ਅਤੇ ਤੁਸੀਂ ਇੱਥੇ ਵੀ ਜੇ ਮਿਹਨਤ ਕਰਦੇ ਹੋ ਤਾਂ ਤੁਸੀਂ ਜੋਬ ਕਰੋ ਜਾਂ ਬਿਜ਼ਨਸ ਕਰੋ ਤਾਂ ਆਪਣੇ ਲੌਂਗ ਡਰਾਈਵ ਜਾਂ ਕਿਤੇ ਘੁੰਮਣਾ ਫਿਰਨਾ ਉਹ ਸਭ ਕਰ ਸਕਦੇ ਹੋ। ਅਤੇ ਜਿਵੇਂ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਪੂਰੀ ਭਰਮਾਰ ਆ ਕਿ ਕੈਨੇਡਾ ਦੇ ਵਿੱਚ ਜਾਂ ਵੀਜ਼ੇ ਨਹੀਂ ਮਿਲਦੇ ਪਏ ਜਾਂ ਉਹ ਪੋਲਿਸੀਜ਼ ਚੇਂਜ ਕਰ ਰਹੇ ਨੇ ਆਪਣੀਆਂ ਕੰਟਰੀ ਦੀਆਂ, ਕਿਉਂਕਿ ਉੱਥੇ ਵਰਕ ਨਹੀਂ ਹੈਗਾ ਜਾਂ ਸਟੂਡੈਂਟ ਜਾ ਕੇ ਕਾਫੀ ਖੱਜਲ ਖੁਆਰ ਹੁੰਦੇ ਨੇ। ਤਾਂ ਤੁਸੀਂ ਇਸ ਬਾਰੇ ਜ਼ਰੂਰ ਸੋਚੋ ਕਿ ਇਕੱਲਾ ਬਾਹਰ ਜਾ ਕੇ ਨਹੀਂ ਆਪਣਾ ਕੰਮ ਹੁੰਦਾ, ਤੁਸੀਂ ਇੱਥੇ ਵੀ ਕੰਮ ਕਰ ਸਕਦੇ ਹੋ। ਇਹ ਬੱਚਿਆਂ ਨੂੰ ਵੀ ਸੋਚਣਾ ਪੈਣਾ ਅਤੇ ਮਾਪਿਆਂ ਨੂੰ ਸੋਚਣਾ ਪੈਣਾ। ਹਾਂ, ਜਿਨ੍ਹਾਂ ਦਾ ਬਹੁਤ ਹੀ ਜ਼ਰੂਰੀ ਹੈਗਾ, ਜਿਹੜੇ ਕਰਜ਼ਾ ਚੱਕ ਕੇ ਬਾਹਰ ਨਹੀਂ ਜਾਣਾ ਚਾਹੁੰਦੇ ਉਹਨਾਂ ਵਾਸਤੇ ਠੀਕ ਆ, ਉਹ ਤਾਂ ਜਿੱਥੇ ਮਰਜ਼ੀ ਜਾਣ ਕੋਈ ਚੱਕਰ ਨਹੀਂ, ਪਰ ਕਰਜ਼ੇ ਚੱਕ ਕੇ ਉੱਥੇ ਬਾਹਰ ਨੂੰ ਭੱਜੀ ਜਾਣਾ ਚੰਗੇ ਲਾਈਫ ਸਟਾਈਲ ਵਾਸਤੇ ਤਾਂ ਇਹ ਮਾੜੀ ਗੱਲ ਆ। ਚੰਗਾ ਲਾਈਫ ਸਟਾਈਲ ਤੁਸੀਂ ਇੱਥੇ ਹੀ ਜੀ ਲਓ। ਆਹ ਦੇਖੋ ਆਸੇ ਪਾਸੇ ਜਿੱਦਾਂ ਦੀਆਂ ਤੁਸੀਂ ਫੋਰਨ ਦੇ ਵਿੱਚ ਬਿਲਡਿੰਗਾਂ ਦੇਖਦੇ ਹੋ ਉੱਦਾਂ ਦੀਆਂ ਬਿਲਡਿੰਗਾਂ ਇੱਥੇ ਵੀ ਹੈਗੀਆਂ ਨੇ, ਠੀਕ ਹੈ, ਉੱਦਾਂ ਦੀਆਂ ਸੜਕਾਂ ਵੀ ਹੈਗੀਆਂ ਨੇ, ਠੀਕ ਹੈ। ਉੱਥੇ ਵੀ ਉਹਨਾਂ ਦੇ ਕਿਹੜਾ ਹਰ ਚਾਰੇ ਬੰਨੇ ਉਹਨਾਂ ਦੇ ਉਹੋ ਜਿਹੇ ਇਨਫਰਾਸਟਰਕਚਰ ਨੇ, ਉਹ ਵੀ ਲਿਮਿਟਡ ਏਰੀਆ ਦੇ ਵਿੱਚ ਹੈਗੇ ਨੇ ਅਤੇ ਲਿਮਿਟਡ ਏਰੀਆ ਦੇ ਵਿੱਚ ਇੰਡੀਆ ਦੇ ਵਿੱਚ ਵੀ ਹੈਗੇ ਨੇ ਜੇ ਤੁਸੀਂ ਇਹਨਾਂ ਨੂੰ ਇੰਜੋਏ ਕਰਨਾ ਹੈਗਾ। ਨਾਲੇ ਤੁਸੀਂ ਘਰ ਦੇ ਘਰ ਹੋ ਆਪਣੇ ਮਾਪਿਆਂ ਦੇ ਨਾਲ, ਨਾਲੇ ਪਰਿਵਾਰ ਨਹੀਂ ਉੱਜੜਦਾ, ਸਭ ਤੋਂ ਵੱਡੀ ਗੱਲ ਇਹ ਆ। ਜਦੋਂ ਆਪਾਂ ਗੁਰੂਗ੍ਰਾਮ ਤੋਂ ਦਿੱਲੀ ਵੱਲ ਨੂੰ ਜਾਈਦਾ ਤਾਂ ਇਹੋ ਜਿਹੀਆਂ ਮਾਡਰਨ ਬਿਲਡਿੰਗਸ ਵੀ ਦਿਖਣ ਲੱਗ ਪੈਂਦੀਆਂ ਹੈਗੀਆਂ, ਜਿਹੜੀਆਂ ਕਾਫੀ ਸੋਹਣੀਆਂ ਲੱਗਦੀਆਂ। ਤੈਨੂੰ ਮਾਡਰਨ ਇੰਡੀਆ ਦਾ ਹੋਣ ਦਾ ਪਤਾ ਲੱਗਦਾ ਕਿ ਨਹੀਂ, ਇੰਡੀਆ ਇੰਨਾ ਵੀ ਪਿੱਛੇ ਨਹੀਂ ਹੈਗਾ, ਥੋੜ੍ਹਾ ਮਾਡਰਨ ਵੀ ਹੈਗਾ। ਆਹ ਜਿਹੜੀ ਬਿਲਡਿੰਗ ਹੈਗੀ ਆ, ਆਫਿਸ ਬਿਲਡਿੰਗ ਹੈਗੀ ਆ, ਮਲਟੀ ਨੈਸ਼ਨਲ ਕੰਪਨੀਜ਼ ਦੀਆਂ। ਅਤੇ ਆਹ ਜਿਹੜਾ ਅੱਗੇ ਇੱਧਰ ਆ ਰਿਹਾ ਹੈਗਾ ਵਾ, ਇਹ ਜਿਹੜੀ ਬਿਲਡਿੰਗ ਆ, ਇਹ ਮੌਲ ਆ, ਐਂਬੀਅੰਸ ਮੌਲ ਆ। ਪਹਿਲਾਂ ਕਹਿੰਦੇ ਸੀ ਏਸ਼ੀਆ ਦਾ ਸਭ ਤੋਂ ਵੱਡਾ ਮੌਲ ਇਹ ਆ, ਹੁਣ ਇੱਕ ਹੋਰ ਵੀ ਕਈ ਮੌਲ ਬਣ ਗਏ ਨੇ ਅਤੇ ਹੁਣ ਇੱਥੇ ਏਅਰਪੋਰਟ ਦੇ ਲਾਗੇ ਇੱਕ ਮੌਲ ਬਣਦਾ ਪਿਆ ਹੈਗਾ, ਉਹ ਹੁਣ ਕਹਿੰਦੇ ਏਸ਼ੀਆ ਦਾ ਸਭ ਤੋਂ ਵੱਡਾ ਮੌਲ ਹੋਏਗਾ। ਆਹ ਦੇਖੋ ਇੱਕ ਹੀ ਬੰਨੇ ਜਾਣ ਵਾਸਤੇ ਕਿੰਨੀਆਂ ਚੌੜੀਆਂ ਸੜਕਾਂ ਹੈਗੀਆਂ, ਇਹ ਵੀ ਸਭ ਕੁਝ ਇੰਡੀਆ ਦੇ ਵਿੱਚ ਹੈਗਾ, ਠੀਕ ਹੈ ਜੀ। ਤੁਸੀਂ ਡਰਾਈਵ ਇੰਜੋਏ ਕਰ ਸਕਦੇ ਹੋ ਅਤੇ ਲਗਜ਼ਰੀ ਕਾਰਾਂ ਤੁਹਾਨੂੰ ਆਮ ਹੀ ਦਿਖ ਜਾਣਗੀਆਂ। ਇੱਦਾਂ ਦੀ ਗੱਲ ਨਹੀਂ ਹੈ ਕਿ ਲਗਜ਼ਰੀ ਕਾਰਾਂ ਇੰਡੀਆ ਦੇ ਵਿੱਚ ਨਹੀਂ ਹੈਗੀਆਂ, ਆਮ ਹੀ ਤੁਹਾਨੂੰ ਕਾਰਾਂ ਦਿਖ ਜਾਣਗੀਆਂ ਇਹ। ਆਹ ਦੇਖੋ ਮੇਰੇ ਅੱਗੇ ਇੱਕ BMW ਆ ਰਹੀ ਹੈ, ਇੱਦਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਜਿਹੜੀਆਂ ਲਗਜ਼ਰੀ ਕਾਰਾਂ ਆਪਾਂ ਆਮ ਦੇਖੀ ਦੀਆਂ ਨਾ ਬਾਹਰ, ਉਹ ਇੱਥੇ ਆਮ ਹੀ ਦਿਖ ਜਾਂਦੀਆਂ। ਆਹ BMW ਦੀ X4 ਆਈ ਆ, ਕਾਫੀ ਮਸਲ ਕਾਰ ਲੱਗਦੀ ਪਈ ਆ, ਕਾਫੀ ਜ਼ਿਆਦਾ। ਦੇਖੋ ਕਿੰਨੀ ਸ਼ਾਨਦਾਰ ਕਾਰ ਨਾ।
ਤੁਸੀਂ ਆਹ ਦੇਖੋ ਸੰਡੇ ਵਾਲੇ ਦਿਨ ਟ੍ਰੈਫਿਕ ਇੰਨਾ ਹੁੰਦਾ, ਅਤੇ ਮਤਲਬ ਕਿ ਸਮੂਥ ਟ੍ਰੈਫਿਕ ਉਹਦਾ ਚੱਲੀ ਆ ਰਿਹਾ, ਪਰ ਨੋਰਮਲ ਜਿਹੜੇ ਵਰਕਿੰਗ ਡੇਜ਼ ਹੁੰਦੇ ਆ ਉਹਨਾਂ ਦੇ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ। ਇਸ ਕਰਕੇ ਜਦੋਂ ਵੀ ਏਅਰਪੋਰਟ ਵੱਲ ਨੂੰ ਆਉਣਾ ਹੈਗਾ ਉਦੋਂ ਬਫਰ ਟਾਈਮ ਲੈ ਕੇ ਆਉਣਾ ਹੈਗਾ, 1-2 ਘੰਟੇ ਦਾ। ਇੱਦਾਂ ਨਹੀਂ ਹੈਗਾ ਕਿ ਆਪਾਂ ਜਲਦੀ ਪਹੁੰਚ ਜਾਏ, ਕਈ ਵਾਰ ਇੱਥੇ ਜਾਮ ਵੀ ਬਹੁਤ ਟ੍ਰੈਫਿਕ ਸਲੋ ਚੱਲਣ ਡਿਆ ਹੁੰਦਾ। ਠੀਕ ਹੈ ਜੀ, ਆਹ ਇੱਥੋਂ ਆ ਜਾਣੀ ਇੱਧਰ ਨੂੰ ਏਅਰਪੋਰਟ ਵੱਲ ਨੂੰ ਰੋਡ ਜਿੱਥੋਂ ਆਪਾਂ ਮੁੜਨਾ ਹੈਗਾ, ਅਤੇ ਇੱਥੋਂ ਆਹ ਸਮਝ ਲਓ ਪੁੱਲ ਦੀ ਨਿਸ਼ਾਨੀ ਆ ਜੇ ਇੱਧਰ ਨੂੰ ਜਾਣਾ ਹੋਵੇ ਟਰਮੀਨਲ 3 ਨੂੰ। ਇੱਧਰ ਦੀ ਟਰਮੀਨਲ 1 ਟਰਮੀਨਲ 2 ਨੂੰ ਜਾਈਦਾ ਹੈਗਾ, ਆ ਇੱਦਾਂ ਲਿਖਿਆ ਹੋਊਗਾ, ਬੋਰਡ ਵੀ ਲੱਗੇ ਹੋਏ ਨੇ ਇੱਥੇ, ਪਰ ਬਹੁਤ ਹੀ ਧਿਆਨ ਨਾਲ ਦੇਖਣੇ ਪੈਂਦੇ। ਇੰਨੀ ਜਿਹਨੂੰ ਪਤਾ ਹੋਈ ਬੋਰਡ ਦੇਖ ਸਕਦਾ, ਆਮ ਬੰਦੇ ਨੂੰ ਤਾਂ ਬੋਰਡ ਵੀ ਨਹੀਂ ਪਤਾ ਲੱਗਣੇ ਹੈਗੇ। ਇਸ ਕਰਕੇ ਮੈਪ ਰਾਹੀਂ ਜ਼ਿਆਦਾ ਮੇ ਬੀ ਬੈਸਟ ਹੈਗਾ ਕਿ ਗੂਗਲ ਮੈਪ ਔਨ ਕਰਕੇ ਤੁਸੀਂ ਆਓ, ਕਿਉਂਕਿ ਜਿਹੜੇ ਲੈਟਰਸ ਹੈਗੇ ਨੇ ਉੱਪਰ ਲਿਖੇ ਹੋਏ ਨੇ ਉਹ ਵੀ ਸਮੇਂ ਦੇ ਹਿਸਾਬ ਨਾਲ ਮਿਟਦੇ ਆ ਰਹੇ ਨੇ। ਅਤੇ ਆਹ ਕੰਸਟਰਕਸ਼ਨ ਚੱਲ ਰਹੀ ਹੈ ਨਾਲ ਨਾਲ, ਕਾਫੀ ਸਾਲਾਂ ਤੋਂ ਚੱਲ ਰਹੀ ਹੈਗੀ ਆ, ਕੁਝ ਨਾ ਕੁਝ ਡਿਵੈਲਪਮੈਂਟ ਹੁੰਦਾ ਰਹਿੰਦਾ। ਅਤੇ ਇੱਦਾਂ ਜਦੋਂ ਦਾ ਮੈਂ ਏਅਰਪੋਰਟ ਵੱਲ ਆਉਣ ਲੱਗਾ ਹੈਗਾ ਨਾ, ਅਤੇ ਇਹੋ ਜਿਹੀ ਡਿਵੈਲਪਮੈਂਟ ਦਿਖਦੀ ਰਹਿੰਦੀ ਆ ਬੋਰਡਸ ਦੀ, ਹੈ ਨਾ, ਕੁਝ ਨਾ ਕੁਝ ਨਈ ਕੰਸਟਰਕਸ਼ਨ ਹੁੰਦੀ ਰਹਿੰਦੀ ਹੈ, ਡਿਵੈਲਪ ਕਰ ਹੀ ਰਹਿਣ ਏਰੀਆ ਕਾਫੀ ਡਿਵੈਲਪ ਕਰ ਦਿੱਤਾ ਹੈਗਾ, ਹੌਲੀ ਹੌਲੀ ਹੋਰ ਡਿਵੈਲਪ ਗਾਂ ਤੋਂ ਗਾਂ ਕਰੀ ਜਾ ਰਹੇ ਨੇ। ਏਰੋਪਲੇਨ ਲੰਘਣ ਵਾਸਤੇ ਹੈਗਾ ਆਹ ਵਾਲਾ ਬ੍ਰਿਜ, ਇੰਨਾ ਚੌੜਾ ਦੇਖਿਆ। ਹਾਂ, ਇੱਕ ਗੱਲ ਸੱਚ ਹੋਰ ਆ, ਇੱਥੇ ਨਾ ਜਗ੍ਹਾ ਜਗ੍ਹਾ 'ਤੇ ਤੁਹਾਨੂੰ ਇੱਦਾਂ ਮਿਲਣਗੇ ਆਪਣੇ ਸਪੀਡ ਲਿਮਿਟਸ ਆਹ ਵਾਲੀਆਂ, ਜਿੱਦਾਂ ਆਹ 40 ਲਿਖਿਆ ਹੋਇਆ, ਤਾਂ ਤੁਸੀਂ ਮੇਰੇ ਹਿਸਾਬ ਨਾਲ 40 'ਤੇ ਹੀ ਚੱਲੋ, ਜਾਂ ਕਰੂਜ਼ ਕੰਟਰੋਲ ਵੀ 40 'ਤੇ ਹੀ ਲਾ ਦਿਓ, ਜਿੱਦਾਂ ਮੈਂ 39 'ਤੇ ਲਾ ਦਿੱਤਾ ਹੈਗਾ, ਕਿਉਂਕਿ ਇੱਥੇ ਕਿਤੇ ਨਾ ਕਿਤੇ 50 ਹੋ ਜਾਣਾ, ਕਿਤੇ 40 ਹੋ ਜਾਣਾ, ਅਤੇ ਮੇ ਬੀ ਤੁਹਾਡਾ ਚਲਾਨ ਨਾ ਕੱਟਿਆ ਜਾਵੇ। ਇਹ ਗੱਲ ਦਾ ਬਹੁਤ ਹੀ ਖਿਆਲ ਰੱਖਣਾ ਹੈਗਾ, ਇਸ ਰੋਡ 'ਤੇ ਤੁਸੀਂ ਨਾ ਜਿਹੜਾ ਹੈਗਾ ਵਾ ਆਪਣਾ ਸਪੀਡ ਲਿਮਿਟ ਆ ਇਹ 'ਤੇ ਬਹੁਤ ਧਿਆਨ ਰੱਖਣਾ, ਕਿਉਂਕਿ ਏਅਰਪੋਰਟ ਵਾਲੀ ਰੋਡ ਹੈਗੀ ਆ, ਕੈਮਰੇ ਤਾਂ ਫਿਰ ਹਾਈਫਾਈ ਲੱਗੇ ਹੋਣਗੇ, ਤੁਹਾਡੇ ਫਾਲਤੂ ਦੇ ਵਿੱਚ ਚਲਾਨ ਕੱਟ ਦੇਣਗੇ। ਜਿੱਦਾਂ ਆਹ ਦੇਖੋ ਇੱਧਰ 40 ਦਾ ਫਿਰ ਲੱਗਾ ਹੋਇਆ ਬੋਰਡ, ਅਤੇ ਗਾਂਹ ਕੋਈ ਇਹਦੀ ਜਦੋਂ ਸਪੀਡ ਰੋਡ ਦੇ ਹਿਸਾਬ ਨਾਲ ਇਹਨਾਂ ਨੂੰ ਰੱਖੀ ਹੁੰਦੀ ਆ ਕਿ ਆਹ ਰੋਡ 'ਤੇ ਇਸ ਹਿਸਾਬ ਨਾਲ, ਪਰ ਆਪਾਂ ਨੂੰ ਪਤਾ ਨਹੀਂ ਲੱਗਦਾ ਨਾ ਕਿ ਕਿਹੜੀ ਰੋਡ 'ਤੇ ਕਿੰਨੇ ਕਦੋਂ ਰੱਖਣਾ ਹੈਗਾ, ਅਤੇ ਇਸ ਚੀਜ਼ ਦਾ ਬਹੁਤ ਹੀ ਖਿਆਲ ਰੱਖਣਾ ਹੈਗਾ, ਬਹੁਤ ਹੀ ਕੇਅਰਫੁੱਲ ਲੱਗਣਾ ਹੈਗਾ। ਅਤੇ ਨਾਲੇ ਯਾਰ ਕੋਈ ਗੱਡੀ ਨਹੀਂ ਖੜੀ ਕਰਨੀ ਇੱਥੇ ਆਹ ਰੋਡ 'ਤੇ, ਕਿ ਆਪਾਂ ਗੱਡੀ ਖੜੀ ਕਰਕੇ ਵੇਟ ਕਰ ਲਈਏ ਕਿ ਉੱਥੇ ਪਾਰਕਿੰਗ ਦੇ ਵਿੱਚ ਕੀ ਲਾਉਣੀ, ਪੈਸੇ ਕੀ ਦੇਣੇ ਹੈਗੇ ਆ। ਇੱਥੇ ਕਾਫੀ ਫਾਈਨ ਪੈ ਜਾਂਦਾ ਹੈਗਾ ਜੇ ਆਪਾਂ ਗੱਡੀ ਇੱਦਾਂ ਰੋਡ ਦੇ ਕਿਨਾਰੇ ਲਾ ਕੇ ਵੇਟ ਕਰੀਏ। ਅਤੇ ਆਹ ਦੇਖੋ ਕਿੰਨੇ ਜੈੱਟ ਪਲੇਨ ਖੜਾ ਕੀਤਾ ਹੋਇਆ ਆਰਮੀ ਵਾਲਾ। ਅਤੇ ਜਦੋਂ ਆਪਾਂ ਏਅਰਪੋਰਟ ਵੱਲ ਨੂੰ ਆਈਏ ਤਾਂ ਇੱਕ ਵੱਖਰੀ ਜਿਹੀ ਫੀਲਿੰਗ ਆਉਣ ਲੱਗ ਪੈਂਦੀ ਆ, ਹੋਰ ਵਧੀਆ ਜੀ, ਹੈ ਨਾ, ਇਹਨੂੰ ਅਲੱਗ ਹੀ ਤਰ੍ਹਾਂ ਮਹਿਸੂਸ ਕੀਤਾ ਜਾ ਸਕਦਾ, ਸਾਰੇ ਕਰਦੇ ਹੋਣਗੇ ਇਹਨੂੰ। ਆਹ ਕਾਰ ਪਾਰਕਿੰਗ ਆ ਗਈ ਇੱਧਰ ਨੂੰ, ਅਤੇ ਆਪਾਂ ਕਾਰ ਪਾਰਕਿੰਗ ਦੇ ਵਿੱਚ ਲਾ ਦਿੰਦੇ ਗੱਡੀ, ਕਿਉਂਕਿ ਆਪਾਂ ਨੂੰ ਥੋੜ੍ਹਾ ਜਿਹਾ ਟਾਈਮ ਸਪੈਂਡ ਕਰਾਂਗੇ ਏਅਰਪੋਰਟ 'ਤੇ, ਅਤੇ ਉਹਦੇ ਵਾਸਤੇ ਪਾਰਕਿੰਗ ਦੇ ਵਿੱਚ ਹੀ ਠੀਕ ਆ ਗੱਡੀ। ਆ ਮਲਟੀ ਸਟੋਰੀ ਕਾਰ ਪਾਰਕਿੰਗ ਆ ਟਰਮੀਨਲ 3 ਅਤੇ ਟਰਮੀਨਲ 2 ਦੀ, ਕਾਫੀ ਖੂਬਸੂਰਤ ਆ ਇਹ ਕਾਰ ਪਾਰਕਿੰਗ, ਪੇੜ ਪੌਦੇ ਲਾ ਕੇ ਨਾ ਹੋਰ ਖੂਬਸੂਰਤ ਕੀਤੀ ਹੋਈ ਹੈ। ਆਪਾਂ 2 ਵਜੇ ਚੱਲੇ ਸੀਗੇ ਉੱਥੋਂ, ਅਤੇ 2:30 ਵਜੇ ਆਪਾਂ ਪੂਰਾ ਕਾਰ ਪਾਰਕਿੰਗ ਦੇ ਵਿੱਚ ਲਾ ਦਿੱਤੀ ਆ ਗੱਡੀ। ਜਦੋਂ ਵੀ ਤੁਸੀਂ ਇੱਦਾਂ ਕਿਸੇ ਬੇਸਮੈਂਟ ਦੇ ਵਿੱਚ ਜਾਂ ਮਲਟੀ ਸਟੋਰੀ ਕਾਰ ਪਾਰਕਿੰਗ ਦੇ ਵਿੱਚ ਗੱਡੀ ਲਾਉਣੀ ਹੁੰਦੀ ਹੈ ਨਾ, ਅਤੇ ਜਿੱਥੇ ਵੀ ਤੁਸੀਂ ਇੱਦਾਂ ਗੱਡੀ ਲਾਓ ਉਹਦਾ ਜਿਹੜਾ ਪਿੱਲਰ ਹੈਗਾ ਉਹਦਾ ਨੰਬਰ ਜ਼ਰੂਰ ਨੋਟ ਕਰ ਲਿਆ ਕਰੋ, ਜਿੱਦਾਂ E15 ਆ, L1 ਆ, ਇਹਦੀ ਫੋਟੋ ਜ਼ਰੂਰ ਖਿੱਚ ਲਿਆ ਕਰੋ। ਅਤੇ ਨਾਲੇ ਟਰਾਈ ਕਰਿਆ ਕਰੋ ਕਿ ਆਪਣੀ ਗੱਡੀ ਦੀ ਇੱਕ ਛੋਟਾ ਜਿਹਾ ਕਲਿੱਪ ਲੈ ਲਿਆ ਕਰੋ ਜਦੋਂ ਤੁਸੀਂ ਗੱਡੀ ਲਾਉਂਦੇ ਹੋ, ਕਿਉਂਕਿ ਕਾਰ ਪਾਰਕਿੰਗਾਂ ਬਹੁਤ ਵੱਡੀਆਂ ਹੁੰਦੀਆਂ ਨੇ ਅਤੇ ਬਹੁਤ ਜ਼ਿਆਦਾ ਕਾਰਾਂ ਇੱਥੇ ਲੱਗੀਆਂ ਹੁੰਦੀਆਂ ਨੇ।
ਹੋ ਸਕਦਾ ਤੁਹਾਡਾ ਸਿਮਲਰ ਕਾਰਾਂ ਹੀ ਤੁਹਾਡੀਆਂ ਮੈਚ ਕਰਦੀਆਂ ਹੋਣ ਹੋਰ ਬਹੁਤ ਸਾਰੀ ਕਾਰਾਂ ਨੂੰ, ਠੀਕ ਹੈ ਜੀ, ਅਤੇ ਲੱਭਣੀ ਮੁਸ਼ਕਲ ਹੋ ਜਾਂਦੀ ਕਿ ਪਤਾ ਨਹੀਂ ਲੱਗਦਾ ਸਰ ਕਿਹੜੀ ਕਾਰ ਪਾਰਕਿੰਗ ਦੇ ਵਿੱਚ ਆਪਾਂ ਕਦੋਂ ਲਾ ਦਿੱਤੀ ਸੀ ਗੱਡੀ, ਕਿਹੜੇ ਲੈਵਲ 'ਤੇ, ਅਤੇ ਇਸ ਕਰਕੇ ਬਹੁਤ ਜ਼ਰੂਰੀ ਹੁੰਦਾ। ਇੱਕ ਮੈਂ ਸਾਰਿਆਂ ਨੂੰ ਜਾਣਕਾਰੀ ਦੇ ਦਿੰਦਾ, ਬਹੁਤ ਜ਼ਰੂਰੀ ਹੈਗੀ ਆ, ਜਦੋਂ ਵੀ ਆਪਾਂ ਕਿਸੇ ਵੀ ਏਅਰਪੋਰਟ 'ਤੇ ਆਈਦਾ ਹੈਗਾ, ਮੋਸਟਲੀ ਸਾਰੇ ਏਅਰਪੋਰਟ 'ਤੇ ਜਿਹੜਾ ਡਿਪਾਰਚਰ ਹੁੰਦਾ ਨਾ, ਆਲਮੋਸਟ ਜਿਹੜੇ ਇੰਟਰਨੈਸ਼ਨਲ ਵੱਡੇ ਏਅਰਪੋਰਟ ਹੈਗੇ ਨੇ ਉਹਨਾਂ ਦੇ, ਜਿੱਦਾਂ ਉਹ ਬੱਸ ਜਾ ਰਹੀ ਹੈ ਨਾ ਉਹ ਵਾਲੀ, ਇਹ ਉੱਪਰ ਦੀ ਡਿਪਾਰਚਰ ਉੱਪਰ ਹੁੰਦਾ, ਜਾਣੀ ਕਿ ਜਦੋਂ ਆਪਾਂ ਏਅਰਪੋਰਟ ਦੇ ਵਿੱਚ ਜਾਣਾ ਹੈਗਾ ਤਾਂ ਉੱਪਰ, ਅਤੇ ਜਦੋਂ ਵੀ ਆਪਣੇ ਪਲੇਨ ਆਉਂਦੇ ਨੇ ਜਦੋਂ ਆਪਾਂ ਏਅਰਪੋਰਟ 'ਤੇ ਆਈਦਾ ਹੈਗਾ ਉਹਨੂੰ ਕਹਿੰਦੇ ਅਰਾਈਵਲ, ਅਤੇ ਅਰਾਈਵਲ ਆਪਣੇ ਇੱਦਾਂ ਥੱਲੇ ਹੁੰਦਾ ਹੈਗਾ ਹਮੇਸ਼ਾ, ਅਤੇ ਉਹਦੇ ਵਾਸਤੇ ਤੁਸੀਂ ਬ੍ਰਿਜ ਚੜ੍ਹ ਕੇ ਨਹੀਂ, ਅਰਾਈਵਲ ਦੇ ਵਿੱਚ ਥੱਲੇ ਦੀ ਆਉਣਾ ਹੁੰਦਾ, ਅਤੇ ਇੱਥੇ ਆ ਕੇ ਜਾਣੀ ਕਿ ਅੱਗੇ ਹੈਗੇ ਨੇ ਗੇਟ ਜਿੱਥੋਂ ਆਪਾਂ ਉਹਨਾਂ ਨੂੰ ਆਪਣੇ ਪੈਸੈਂਜਰਾਂ ਨੂੰ ਪਿੱਕ ਕਰੀਦਾ ਹੈਗਾ। ਅੱਜ 22 ਸਤੰਬਰ 2024 ਹੋ ਗਈ ਆ ਅਤੇ ਮੌਸਮ ਬੜਾ ਸੁਹਾਵਣਾ ਹੋ ਗਿਆ, ਅਤੇ ਹੁਣ ਧੁੱਪ ਚੁੱਭਦੀ ਨਹੀਂ ਹੈਗੀ, ਹੁਣ ਸੋਹਣੀ ਸੋਹਣੀ ਮੱਠੀ ਮੱਠੀ ਧੁੱਪ ਲੱਗਣ ਲੱਗ ਪਈ ਹੈ ਦੁਪਹਿਰ ਵੇਲੇ ਵੀ, ਅਤੇ ਸਿਆਲਾਂ ਦਾ ਲੱਗਦਾ ਆਗਮਨ ਹੋ ਗਿਆ ਹੈਗਾ ਇੰਡੀਆ ਦੇ ਵਿੱਚ ਵੀ। ਦੇਖੋ ਏਅਰਪੋਰਟ 'ਤੇ ਸਾਫ਼ ਸਫਾਈ ਦਾ ਬਹੁਤ ਹੀ ਖਿਆਲ ਰੱਖਿਆ ਜਾਂਦਾ, ਅਤੇ ਆਹ ਇੱਕ ਕਰ ਰਿਹਾ ਕਰਮਚਾਰੀ ਆਪਣਾ ਕੰਮ, ਇਸ ਕਰਕੇ ਏਅਰਪੋਰਟ ਸਾਫ਼ ਸੁਥਰੇ ਲੱਗਦੇ ਕਿ ਛੋਟੀ ਛੋਟੀ ਜਿਹੜੀਆਂ ਚੀਜ਼ਾਂ ਡਿੱਗਦੀਆਂ ਨੇ ਜਾਂ ਹਵਾ ਦੇ ਨਾਲ ਆਉਂਦੀਆਂ ਨੇ ਇੱਧਰ ਉੱਧਰੋਂ, ਉਹਨਾਂ ਨੂੰ ਨਾਲ ਹੀ ਚੱਕ ਦਿੰਦੇ ਹੈਗੇ ਉਸੇ ਵੇਲੇ। ਆਹ ਟਰਮੀਨਲ 3 ਤੇ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੀ ਅੱਜ, ਬੱਸ ਵੇਟਿੰਗ ਲਾਊਂਜ, ਲੱਗਦਾ ਇੱਥੇ ਜੇ ਤੁਹਾਡੀ ਬੱਸ ਜੇ ਤੁਸੀਂ ਵੇਟ ਕਰਨੀ ਆ ਤਾਂ ਇਹਦੇ ਵਿੱਚ ਬਹਿ ਕੇ ਤੁਸੀਂ ਵੇਟ ਕਰ ਸਕਦੇ ਹੋ। ਸ਼ਾਇਦ ਇਹ ਨਵਾਂ ਹੀ ਬਣਾਇਆ ਹੈਗਾ, ਇਹਨਾਂ ਨੇ ਸ਼ਾਇਦ ਇਹਨੂੰ ਹਜੇ ਓਪਨ ਨਹੀਂ ਕੀਤਾ, ਲੱਗਦਾ ਛੇਤੀ ਓਪਨ ਕਰ ਦੇਣਗੇ ਇਹਨੂੰ। ਜਿਹੜਾ ਪੰਜਾਬ ਸਰਕਾਰ ਨੇ ਸਹਾਇਤਾ ਕੇਂਦਰ ਬਣਾਇਆ ਹੈਗਾ ਟਰਮੀਨਲ 3 ਦੇ, ਉਹ ਬਾਹਰ ਵਾਰ ਨਹੀਂ ਹੈਗਾ, ਉਹ ਇਨਸਾਈਡ ਹੈਗਾ। ਜੇ ਤੁਸੀਂ ਉਸ ਦੀਆਂ ਸੁਵਿਧਾਵਾਂ ਲੈਣੀਆਂ ਹੈਗੀਆਂ ਤਾਂ ਤੁਹਾਨੂੰ ਅੰਦਰ ਹੀ ਮਿਲਣਗੀਆਂ ਉਹਦੀਆਂ ਸਰਵਿਸ ਜਿਹੜੀਆਂ ਵੀ ਹੈਗੀਆਂ, ਕਿਉਂਕਿ ਬਾਹਰ ਆ ਕੇ ਸ਼ਾਇਦ ਤੁਸੀਂ ਉੱਥੇ ਨਹੀਂ ਜਾ ਪਾਓਗੇ। ਜਿੱਦਾਂ ਮੈਂ ਬਾਹਰ ਆਇਆ ਕਿਸੇ ਨੂੰ ਰਿਸੀਵ ਕਰਨ ਆਇਆ, ਅਤੇ ਉਹਦੀ ਜੇ ਮੈਂ ਕਿਸੇ ਦੀ ਇਨਫੋਰਮੇਸ਼ਨ ਲੈਣੀ ਹੈਗੀ ਤਾਂ ਮੈਂ ਨਹੀਂ ਲੈ ਪਾਵਾਂਗਾ। ਜਿਹੜਾ ਅੰਦਰੋਂ ਆਇਆ ਹੈਗਾ, ਜਿਹੜਾ ਜਾਣੀ ਕਿ ਉਤਰਿਆ ਹੈਗਾ ਜਹਾਜ਼ ਤੋਂ, ਜੇ ਉਹ ਅਰਾਈਵਲ ਗੇਟ ਦੇ ਵਿੱਚ ਟਰਮੀਨਲ 3 ਦੇ ਅੰਦਰ ਹੈਗਾ, ਅਤੇ ਉਹੀ ਉਹਨਾਂ ਦੀਆਂ ਸੁਵਿਧਾ ਲੈ ਸਕਦਾ ਹੈਗਾ, ਉਹਨਾਂ ਦੀਆਂ ਹੈਲਪਸ ਲੈ ਸਕਦਾ ਜਿਹੜੀਆਂ ਉਹਨਾਂ ਨੇ ਜਾਰੀ ਕੀਤੀਆਂ ਹੈਗੀਆਂ ਪੰਜਾਬ ਸਰਕਾਰ ਨੇ। ਉਹ ਮੈਂ ਸਕਰੀਨ 'ਤੇ ਮੈਂਸ਼ਨ ਕਰ ਦਾਂਗਾ ਕਿਹੜੀਆਂ ਕਿਹੜੀਆਂ ਸੁਵਿਧਾ ਉਹਨਾਂ ਨੇ ਦਿੱਤੀਆਂ ਹੈਗੀਆਂ। ਵੈਸੇ 24x7 ਕਹਿ ਰਹੇ ਨੇ ਉਹ ਸੁਵਿਧਾ ਹੈਗੀਆਂ ਨੇ, ਉਸ ਉਹਨਾਂ ਦੀ ਹੈਲਪਲਾਈਨ ਵੀ ਆ, ਉਹ ਵੀ ਮੈਂ ਸਕਰੀਨ 'ਤੇ ਮੈਂਸ਼ਨ ਕਰ ਦਾਂਗਾ। ਏਅਰਪੋਰਟ 'ਤੇ ਅਰਾਈਵਲ ਗੇਟ 'ਤੇ ਇੱਦਾਂ ਦੀਆਂ ਸੁਵਿਧਾ ਵੀ ਹੈਗੀਆਂ, ਤੁਸੀਂ ਇੱਦਾਂ ਦੇ ਬੈਂਚਾਂ 'ਤੇ ਬੈਠ ਸਕਦੇ ਹੋ ਜੇ ਤੁਸੀਂ ਰੈਸਟ ਕਰਨੀ ਹੈ ਜਾਂ ਕਿਸੇ ਦੀ ਵੇਟਿੰਗ ਕਰਨੀ ਹੈਗੀ ਹੈ। ਹੋਰ ਇੱਕ ਨਵੀਂ ਅਪਡੇਟ ਹੈ ਇੱਥੇ, ਜਿੱਦਾਂ ਤੁਸੀਂ ਮੈਟਰੋ ਦੇ ਵਿੱਚ ਜਾਣਾ ਹੈਗਾ ਦਿੱਲੀ ਮੈਟਰੋ ਦੇ ਵਿੱਚ, ਤੁਸੀਂ ਇੱਥੋਂ ਏਅਰਪੋਰਟ ਤੋਂ ਕਿਤੇ ਵੀ ਜਾਣਾ ਹੈਗਾ ਮੈਟਰੋ ਰਾਹੀਂ, ਅਤੇ ਉਹਦੀ ਜਿਹੜੀ ਟਿਕਟ ਆ ਉਹ ਤੁਹਾਨੂੰ ਪਿੱਲਰ ਨੰਬਰ 15 ਥੱਲੇ ਉਹਨਾਂ ਨੇ ਨਵਾਂ ਬੂਥ ਲਾ ਦਿੱਤਾ, ਇੱਥੋਂ ਹੀ ਮਿਲ ਜਾਣੀ ਹੈਗੀ ਆ, ਤੁਸੀਂ ਕਿਸੇ ਵੀ ਮੈਟਰੋ ਸਟੇਸ਼ਨ ਦੀ ਟਿਕਟ ਇੱਥੋਂ ਲੈ ਸਕਦੇ ਹੋ। ਹੋਪ ਤੁਹਾਨੂੰ ਸਾਰਿਆਂ ਨੂੰ ਇਹ ਵੀਡੀਓ ਵਧੀਆ ਲੱਗੀ ਹੋਗੀ, ਇਨਫੋਰਮੈਟਿਕ ਲੱਗੀ ਹੋਗੀ ਤੁਹਾਡੇ ਲਈ, ਅਤੇ ਮੇਰੀਆਂ ਅੱਗੇ ਤੋਂ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਅਤੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮੈਂ ਦਿੱਲੀ ਟਰਮੀਨਲ 3 ਦੇ ਰਿਲੇਟਡ ਹੋਰ ਵੀ ਬਹੁਤ ਸਾਰੀਆਂ ਵੀਡੀਓ ਬਣਾਈਆਂ ਹੋਈਆਂ ਨੇ, ਜਿਸ ਦੇ ਵਿੱਚ ਮੈਂ ਦੱਸਿਆ ਹੋਇਆ ਕਿ ਬੱਸ ਕਿੱਥੋਂ ਮਿਲਣੀ ਹੈਗੀ ਗੌਰਮੈਂਟ ਵਾਲੀ, ਮੈਟਰੋ ਕਿੱਥੋਂ ਮਿਲਣੀ ਹੈਗੀ ਆ, ਇੰਡੀਅਨ ਕੈਨੇਡੀਅਨ ਬੱਸਿਸ ਕਿੱਥੋਂ ਮਿਲਦੀਆਂ ਹੈਗੀਆਂ, ਵੋਲਵੋ ਗੌਰਮੈਂਟ ਬੱਸਿਸ ਕਿੱਥੋਂ ਮਿਲਦੀਆਂ ਹੈਗੀਆਂ, ਜਾਂ ਤੁਸੀਂ ਜਿਹੜਾ ਆਪਣਾ ISBT ਹੈਗਾ ਜਿੱਥੋਂ ਬੱਸਿਸ ਮਿਲਦੀਆਂ ਹੈਗੀਆਂ, ਮੈਟਰੋ ਰਾਹੀਂ ਤੁਸੀਂ ਉੱਥੇ ਕਿੱਦਾਂ ਜਾਣਾ ਹੈਗਾ, ਉਹ ਸਾਰੀਆਂ ਮੈਂ ਅਲੱਗ ਅਲੱਗ ਵੀਡੀਓ ਬਣਾਈਆਂ ਹੋਈਆਂ ਨੇ ਇੱਥੋਂ ਟਰਮੀਨਲ 3 ਤੋਂ, ਅਤੇ ਉਹ ਮੈਂ ਵੀਡੀਓ ਵਾਈਜ਼ ਪੂਰੀ ਡਿਸਕ੍ਰਿਪਸ਼ਨ ਦੇ ਵਿੱਚ ਜਾਣਕਾਰੀ ਦੇ ਦਾਂਗਾ, ਤੁਸੀਂ ਉੱਥੇ ਜਾਣਕਾਰੀ ਲੈ ਸਕਦੇ ਹੋ। ਅਤੇ ਅੱਗੇ ਤੋਂ ਮੇਰੀਆਂ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਅਤੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤਦ ਤੱਕ ਲਈ ਬਾਏ ਬਾਏ।